ਤੇ ਪੰਜਾਬ ਦੇ ਵਿਰਾਸਤੀ ਮੇਲੇ ਨੂੰ ਮੁੜ ਪਹਿਚਾਨ ਦਿਵਾਉਣ ਦੇ ਟੀਚੇ ਨਾਲ ਸ਼ਾਹੀ ਸ਼ਹਿਰ ਪਟਿਆਲਾ 'ਚ ਲਗਾਤਾਰ ਤੀਜਾ ਸ਼ੀਸ਼ ਮਹਿਲ 'ਚ ਕ੍ਰਾਫਟ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਮੇਲੇ ਦਾ ਉਦਘਾਟਨ ਪਟਿਆਲਾ ਤੋਂ ਕਾਂਗਰਸ ਦੇ ਸੰਸਦ ਮੈਂਬਰ ਪ੍ਰਨੀਤ ਕੌਰ ਨੇ ਕੀਤਾ। ਇਹ ਮੇਲਾ 5 ਮਾਰਚ ਤੱਕ ਚੱਲੇਗਾ। ਇਸ ਮੇਲੇ 'ਚ ਦੇਸ਼ ਭਰ ਦੀਆਂ ਕਰੀਬ 200 ਥਾਵਾਂ ਤੋਂ ਕਈ ਕਲਾਕਾਰ ਆਪਣੇ ਹੱਥ ਦਾ ਹੁਨਰ ਲੋਕਾਂ ਦੇ ਸਾਹਮਣੇ ਪੇਸ਼ ਕਰ ਰਹੇ ਨੇ। ਇਸ ਤੋਂ ਇਲਾਵਾ ਕੁਝ ਵਿਦੇਸ਼ੀ ਸਟੋਲਸ ਵੀ ਲਗਾਈਆਂ ਗਏ ਨੇ। ਖਰੀਦਦਾਰੀ ਕਰਨ ਪਹੁੰਚੇ ਲੋਕ ਇਸ ਮੇਲੇ ਦੀ ਜੰਮ ਕੇ ਤਾਰੀਫ ਕਰ ਰਹੇ ਨੇ। ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਪਹਿਲੇ ਕ੍ਰਾਫਟ ਮੇਲੇ ਦੀ ਹੋਈ ਹੈ ਔਰ ਇਸ ਦੇ ਬਾਅਦ 6 ਵਜੇ ਕਿਲ੍ਹਾ ਚੌਂਕ ਦੇ ਵਿੱਚ ਫੈਸਟੀਵਲ। ਸੋ ਸਾਰਿਆਂ ਨੂੰ ਮੇਰੇ ਵੱਲੋਂ ਇੱਕ ਤਾਂ ਵਧਾਈ, ਇੱਕ ਸਾਰਿਆਂ ਨੂੰ ਕਿ ਜ਼ਰੂਰ ਆਓ, ਹਰ ਇੱਕ ਫੰਕਸ਼ਨ 'ਤੇ ਆਓ, ਖੁੱਲ੍ਹਾ ਸੱਦਾ ਹੈ, ਆ ਕੇ ਆਨੰਦ ਮਾਣੋ। ਇਹ ਬੈਟਰ ਹੈ ਪਿਛਲੇ 2-3 ਸਾਲ ਨਾਲੋਂ ਔਰ ਜ਼ਿਆਦਾ ਅੱਛੇ ਆਏ ਹੈਗੇ ਆਫੀਸਰਸ ਵੀ ਐਂਡ ਇਟ ਇਜ਼ ਕਲੀਨਰ ਆਲਸੋ ਦਿਸ ਟਾਈਮ। ਵੀ ਆਰ ਰੀਅਲੀ ਇੰਜੋਇੰਗ। ਯਾ ਯਾ ਸੇਮ ਸੇਮ ਬਿਫੋਰ ਮਸਟ ਬੀ ਬੈਟਰ ਦੈਨ ਬਿਫੋਰ ਮੇ ਬੀ ਗੈਟ ਮੋਰ ਡ੍ਰੈਸ ਗੁੱਡ ਰਿਸਪੌਂਸ। ਵਾਟ ਅਬਾਊਟ ਦੀ ਹੋਸਪਿਟੈਲਿਟੀ ਆਫ ਪਟਿਆਲਾ? ਵੈਰੀ ਗੁੱਡ, ਐਵਰੀਥਿੰਗ ਵੈਰੀ